Scheiße, du Arsch. ਮਿਹਰਬਾਨੀ ਕਰਨ ਸਾਈਂ ਹੀ ਦੇ ਰਿਹਾ ਆ ਜਾਓ ਸਦਾ ਮੇਰੇ ਸਾਹਮਣੇ ਬੜੀ ਮਿਹਰਬਾਨੀ ਮਜਲਿਸ ਦੀ ਕਬੂਲੀਅਤ ਵਾਸਤੇ ਉੱਚੀ ਆਵਾਜ਼ ਨਾਲ ਆਪਣੇ ਆਪਣੇ ਗੁਨਾਹਾਂ ਦੀ ਬਖਸ਼ਿਸ਼ ਵਾਸਤੇ ਤਕਲੀਫ ਕਰੋ ਸਲਵਾਦ ਪੁੱਛੋ ਨਾਰੇ ਤਕਬੀਰ ਜਰਾ ਉੱਚੀ ਆਵਾਜ਼ ਨਾਲ ਆਪਣੇ ਖਾਲਿਕ ਨਾਲ ਸਾਰੇ ਵਿੱਚ ਨਾਰੇ ਤਕਬੀਰ ਨਾਰੇ ਰਸਾਲਤ ਨਾਰੇ ਰਸਾਲਤ ਨਾਰੇ ਹੈਦਰੀ ਆਵਾਜ਼ ਬੁਲੰਦ ਨਾਰੇ ਹੈਦਰੀ ਹੁਸੈਨੀਅਤ ਯਜ਼ੀਦੀਅਤ ਅਹਿਲ ਬੈਤ ਦੇ ਦੁਸ਼ਮਣ ਤੇ ਲਾਨਤ ਪਾਕ ਸੱਯਦਾ ਦੇ ਦੁਸ਼ਮਣ ਤੇ ਲਾਨਤ ਉੱਚੀ ਸਲਵਾਤ ਪੜ੍ਹੋ ਖਾਨਦਾਨ
ਕਾਇਨਾਤ ਦਾ ਖਾਲਕ ਤੁਹਾਡਾ ਹੀ ਮੁਕੱਦਸ ਵਰਗਾ ਹੈ, ਛੁੜਾਇਆ ਜਿਤਨੇ ਸਾਰੇ ਸਲਵਾਰ ਜਿਤਨੇ ਬਿਮਾਰ ਹਨ ਮਾਲਕ ਸ਼ਿਫਾ ਤਾ ਫਰਮਾਏ, ਜਿਤਨੇ ਬੇ ਔਲਾਦ ਹਨ ਖਾਲਕ ਔਲਾਦ ਨਰੀਨਾ ਤਾ ਫਰਮਾਏ। ਇਸ ਜ਼ਿਕਰ ਦੀ ਅਜ਼ਮਤ ਦਾ ਸਦਕਾ ਖਾਲਕ ਕਾਇਨਾਤ ਤੋਂ ਸਾਥੀ ਕਹਿਣ ਦਾ ਮਹਤਾਜ ਨਹੀਂ, ਹਮੇਸ਼ਾ ਇਹ ਜ਼ਿਕਰ ਨਸੀਬ ਹੋਵੇ। ਬਾਨੀਆਂ ਨੇ ਮਜਾਲਸ ਦੀ ਮਾਲਕ ਜ਼ਿੰਦਗੀ ਦਾਸ ਕਰੇ, ਇਹਨਾਂ ਦੀਆਂ ਘਰ ਦੀਆਂ ਜਿਤਨੀਆਂ ਪਰੇਸ਼ਾਨੀਆਂ ਹਨ ਮੌਲਾ ਉਹਨੂੰ ਦੂਰ ਫਰਮਾਏ। ਅਜ਼ਾਦਾਰ ਹਜ਼ਰਤ ਇਮਾਮ ਹੁਸੈਨ ਦੇ ਤਸ਼ਰੀਫ ਫਰਮਾ ਹੋ, ਮੇਰੇ ਵਾਸਤੇ ਥੋੜ੍ਹੇ ਨੇ ਵੀ ਕਾਫੀ ਸਾਰੇ ਦਿਨ, ਮਜਮਾ ਢੇਰ ਹੋਵੇ ਹਜ਼ਾਰਾਂ ਦਾ ਬੋਲੇ ਨਹੀਂ ਤਾਂ ਫਾਇਦਾ ਕੋਈ ਨਹੀਂ, ਥੋੜ੍ਹਾ ਜਿਹਾ ਹੋਵੇ ਬੋਲ ਪੋਵੇ ਤਾਂ ਹਜ਼ਾਰਾਂ ਦੀ ਬੋਲ। ਇਮਾਮ ਹੁਸੈਨ ਦੀ ਮਾਂ ਤੋਂ ਜਨ ਦੇ ਵਿੱਚ ਤੁਹਾਡੀਆਂ ਜ਼ਿੰਦਗੀਆਂ ਦਾ ਰਾਗ ਹੋਵੇ, ਤੁਹਾਡੇ ਬੱਚੇ ਜੀ ਨੂੰ ਟਾਈਮ ਕਾਫੀ ਸਾਰਾ ਹੋ ਗਿਆ ਜੀ, ਸਵਾ ਅੱਠ ਵਜੇ ਤੋਂ ਮੇਰਾ ਟਾਈਮ ਹੈ ਕਾਫੀ ਸਾਰਾ, ਮੈਂ ਆਪ ਸਫ਼ਰ ਕਰਨੇ ਮੁਹਤਰਮ ਨੂੰ ਤਸ਼ਰੀਫ ਫਰਮਾ ਰਹੇ ਨੇ, ਉਹ ਜਿਤਨੀ ਦੇਰ ਪੜ੍ਹ ਸਾ ਉਹ ਮੈਂ ਖਲੂਸ ਨਾਲ ਪੜ੍ਹ ਸਕਾਂ। ਅਗਰ ਇਜਾਜ਼ਤ ਦਿਓ ਤਾਂ ਇੱਕ ਸ਼ੇਰ ਮੈਂ ਮੁਸੱਦਸ ਦਾ ਸੁਣਿਆ, ਸਲਵਾਤ ਹੀ ਕਾ ਪੜ੍ਹੋ ਉੱਚੀ ਆਵਾਜ਼ ਨਾਲ ਪੜ੍ਹੋ ਖਾਲੀ ਨਾਲ। ਇੱਕ ਹੋਰ ਵੀ ਮਿਲ ਕੇ ਸਲਵਾਤ ਪੜ੍ਹੋ ਖਾਨਦਾਨ ਨੇ ਦਿੱਤੀ, ਅੱਲਾਹੁਮਾ ਸੱਲੇ ਅਲਾ ਸਭ ਕਰ ਰਿਹਾ ਮਜ਼ਦੂਰ ਹਮੇ ਕ
صل على محمد وآل محمد آباد رو بسم الله جی اگر کوئی بندہ سمجھے تو ایک دنیا کا دستور ہے سائی ویڑ شکل اے رسم جہان تے کیڑی او دفان تو پہلے نہیں لاش تو اٹھ دی بھڑے تے اے نہیں سنیا پوچھے قاتلا تو میں ویر دے کر لے اے دستور ہے جا سونی ہائے فرمائیے وین کیا بات ہے جی میں وقت بچتا تھا اے نہیں سنیا پوچھے قاتل تو میں ویر دے کر لے بس تیرو بھائی وین صدقے مصائب سہنے تیو آنکھ کے تر پئی شام دے پاسے میری قسمت ویر واہ بھائی واہ نوکر ویر حسین آباد رہو زندہ سلامت رہو عبادت مسدس کے بعد پینٹ کرتا رہا کر چھوڑا جتنی دیری مقدر چھاج جائی وہ آ گئی اللہ حلوہ تو رنگ لگے اگر ہوں اجازت ہوئے تو میں ایک دو قصیدے سنا تسا اگر تھکے بیٹھے ہو تو اصل نہ پڑھ دے تھی کیونکہ مجلس مکمل کرن دی خاطر ایک دو شیر قصیدے دے پھر اگر تھوڑی اجازت ہوئی تو میں ایک شعر اور وہ پڑھ سا تو تھوڑا جا سکے میں صاحب محترم ممبر ایک سلوات قصیدے والے سارے بابا سے بولے قصیدہ ہے سرکار جناب پاک فضا سلام اللہ علیہ دا سلوات اگر پڑھنی ہے تو سارے پڑھنی مدینے دی عورتاں پاک فضا کو لائیاں اس گل دے بعد قصیدہ شروع ایک منٹ دی گل آ کے آکھیا فضا سیدن دے در تے آئی ہے تینوں ملیا کیا ہے گھبرائے تو نہ بیٹھے ویسے رات کا بولنا تھوڑا جہا اور ہوتا ہے لیکن کوشش کرو مطلب تم سارے بول سکتے ہو کدے جھاڑو دینی ہے کدے سیدان دے برتن صاف کر دینی تینوں ملیا کیا ہے جڑا جناب فضا سلام اللہ علیہ نے جواب دیتا ہے وہ نہ قصیدہ اگر پچھلے اگلے طور اجازت ہوئے تو میں قصیدہ سناؤں جناب فضا عورتوں کے پاس سے مخاطب ہو کے کیڑی گل آتی ہے میں ملیا کیا فضا دیے کنی دی بڑا
ਰੁਤਬਾ ਮੈਂ ਪਾਇਆ ਕਨੀ ਵਿੱਚ ਬੜਾ ਰੁਤਬਾ ਮੈਂ ਪਾਇਆ ਕਨੀ ਵਿੱਚ ਬੜਾ ਰੁਤਬਾ ਮੈਂ ਪਾਇਆ ਰੁਤਬਾ ਕਿਹੜਾ ਵਿੱਚ ਬੜਾ ਰੁਤਬਾ ਮੈਂ ਪਾਇਆ ਕਨੀ ਦੀ ਵਿੱਚ ਬੜਾ ਰੁਤਬਾ ਮੈਂ ਪਾਇਆ ਔਲਾਦ ਫਾਤਿਮਾ ਮੈਂ ਘੁਮਾ ਬੁਲਾਏ ਜਿੰਨਾ ਸਮਝੀਏ ਮੇਰੀ ਗੱਲ ਸੁਭਾਨ ਅੱਲਾਹ ਮੈਂ ਰਾਜ਼ੀ ਬਈ 14 ਤੋਰੇ ਤੇ ਰਾਜ਼ੀ ਹੋਵੇ ਸੈਯਦਾ ਦੁਆ ਖੜਾ ਕਰਦਾ ਔਲਾਦ ਫਾਤਿਮਾ ਮੈਂ ਕੁਮਾ ਬੁਲਾਏ ਵੇ ਕਿਤਨਾ ਵੱਡਾ ਰੁਤਬੇ ਦੀ ਮਾਲਿਕ ਹਾਂ ਮੈਂ ਗੱਲ ਤਾਂ ਮੁੱਕ ਨਾ ਗਈ ਸਹੀ ਔਲਾਦ ਫਾਤਿਮਾ ਮੈਂ ਕੁਮਾ ਬੁਲਾਏ ਬਹੁਤ ਬੜਾ ਰੁਤਬਾ ਜਨਾਬ ਫਿਜ਼ਾ ਦਾ ਅੱਗੇ ਜਨਾਬ ਫਿਜ਼ਾ ਮੁਸਕਰਾ ਕੇ ਇਹਨਾਂ ਔਰਤਾਂ ਦੇ ਪਾਸ ਮੁਖਾਤਬ ਹੋ ਕੇ ਆਦੀ ਹੋਰ ਰੁਤਬਾ ਦੱਸਾਂ ਵਾ ਮੈਂ ਫਿਜ਼ਾ ਕੌਣ ਹਾਂ ਆਦਿ ਅੰਦਾਜ਼ ਕੌਣ ਹੈ ਫਿਜ਼ਾ ਦੇ ਕਿਆ ਦੀਏ ਜਿਹੜੇ ਬਈ ਸੁਭਾਨ ਅੱਲਾ ਹੈਦਰੀ ਬਈ ਇਹ ਸ਼ਾਨ ਹੈ ਸੈਦਾਂ ਦੀ ਕਨੀਜ਼ ਦੀ ਉਹ ਆਪ ਕਿਤਨੀ ਸ਼ਾਨ ਦੇ ਮਾਲਿਕ ਹੋ ਸਨ ਅਲਹਮਦੁਲਿਲਾ ਸੋਹਣੇ ਬੋਲਿਓ ਉਹਨਾਂ ਸਰਦਾਰਾਂ ਕੋ ਮੈਂ ਤੁਰਨਾ ਸਿਖਾਇਆ ਇਸ ਤੋਂ ਵੱਧ ਅਜ਼ਮਤ ਮੈਂ ਆਪਣੀ ਕਿਆ ਬਿਆਨ ਕਰ ਸਕਦੀ ਹਾਂ ਅਗਰ ਤੁਸਾਂ ਇਜਾਜ਼ਤ ਹੋਵੇ ਤਾਂ ਇੱਕ ਹੋਰ ਜਨਾਬ ਫਿਜ਼ਾ ਦਾ ਸਮਝਣੇ ਸ਼ੇਰ ਵਿੱਚ ਜਨਾਬ ਫਿਜ਼ਾ ਔਰਤਾਂ ਦੇ ਬਹੁਤ ਪਾਸ ਨੂੰ ਖਾਤਮ ਹੋ ਕੇ ਆ ਦੀਏ ਕਲਮ ਤੇ ਲੋਹੜ ਨਾ ਦਾ ਹੈ ਖਿਡੋਣਾ ਕਲਮ ਤੇ ਲੋਹੜ ਨਾ ਦਾ ਹੈ ਖਿਡੋਣਾ ਕਲਮ ਤੇ ਲੋਹੜ ਨਾ ਦਾ ਹੈ ਖਿਡੋਣਾ ਉਹ ਲਾ ਲਾ ਸੁਭਾਨ ਅੱਲਾ ਜੀ ਅਗਲੇ ਸ਼ੇਰ ਦੀ ਪੂਰੀ ਤਵੱਜੋ ਬੀਬੀ ਸੈਯਦਾ ਦਾ ਇੱਕ ਲੱਕਾ ਬੇ ਹਿਜਾਬ ਅੱਲਾ ਸਾਰੇ ਜਾਣਦੇ ਨੇ ਘਬਰਾ ਤਾਂ ਰਹੋਗੇ ਬਾਬਾ ਹਿਜਾਬ ਅੱਲਾ ਇਹ ਲੱਕਾ ਸੈਯਦਾ ਦਾ ਜ਼ਿਹਨ 'ਚ ਰੱਖਣਾ ਜਨਾਬ ਫਿਜ਼ਾ ਆਪਣਾ ਤਾਰਫ ਕਰਾਈ ਔਰਤਾਂ ਨੂੰ ਮੈਂ ਕੌਣ ਫਿਜ਼ਾ ਮੁਸਕਰਾ ਕੇ ਆ ਦੀਏ ਮੈਂ ਤੂੰ ਸੁਭਾਨ ਅੱਲਾ ਜੀਂਦੇ ਰਹੋ ਚਲੋ ਜੀ ਰਾਤ ਦੇ ਇਸ ਵੇਲੇ ਬਹਿ ਕੇ ਸੁਣਨ ਵਾਲੇ ਆਜ਼ਾਦ ਆ ਰਹੋ ਸੋਹਣੇ ਤਸ਼ਰੀਫ ਫਰਮਾਓ ਲੇਕਿਨ ਹੁਣ ਮੈਂ ਦੇਖ ਸਾਂ ਚਾਚਾ ਜੀ ਜਿਹੜੇ ਘਰੋਂ ਸੋਚ ਕੇ ਮੇਰੇ ਜਾਂ ਨਹੀਂ ਬੋਲਣਾ ਅੱਜ ਨਹੀਂ ਬੋਲਣਾ ਉਹਨਾਂ ਨਾਲ ਮੇਰੀ ਗੱਲ ਹੈ ਵੈਸੇ ਮੇਰੀ ਮਜਾਲ ਸ਼ੇਰ ਇਸ ਕਾਬਲ ਹੋਵੇ ਬੋਲਣਾ ਹੈ ਜੋ ਅੱਲਾਹ ਨੇ ਜ਼ਬਾਨ ਪੜਾਈ ਆਲੇ ਮੁਹੰਮਦ ਜ਼ਿਕਰ 'ਚ ਬੋਲਣ ਵਾਸਤੇ ਅਗਰ ਕੋਈ ਸਮਝੇ ਤਾਂ ਜਨਾਬ ਫਿਜ਼ਾ ਔਰਤਾਂ ਦੇ ਪਾਸ ਮੁਖਾਤਬ ਹੋ ਕੇ ਆ ਦੇਣ ਨਿਜ਼ਾ ਦਿਲ ਉਹਨਾਂ ਦੇ ਘਰ ਘੁੰਮੇ ਫਿਰ
ਹਾਏ ਸੁਭਾਨ ਅੱਲਾਹ, ਕਿਆ ਬਾਤ! ਤੁਸੀਂ ਜੀਓ, ਤੁਹਾਡੇ ਬੱਚੇ ਜੀ ਮੈਨ, ਚਲੋ ਜੀ ਲਓ, ਤੁਸੀਂ ਮੇਰਾ ਹੁਣ ਦਿਲ ਥੋੜ੍ਹਾ ਜਿਹਾ ਵਧਾ ਛੋੜਿਆ, ਕੰਜੂਸੀ ਨਹੀਂ ਕਰਦਾ, ਸ਼ੇਰ ਇਹਦਾ ਆਖਰੀ ਮੈਂ ਪੜ੍ਹਦਾ ਹਾਂ, ਜਿਸ ਸ਼ੇਰ ਵਾਸਤੇ ਇਹ ਮੈਂ ਕਸੀਦਾ ਪੜ੍ਹਿਆ, ਕਸੀਦੇ ਦਾ ਜੋ ਸ਼ੇਰ ਦਰਬਾਰ ਸ਼ਾਮ ਫਜ਼ਾਇਲ ਦਾ ਸ਼ੇਰ ਜੀ, ਜ਼ਰਾ ਜ਼ਿਹਨ ਨੂੰ ਬੁਲੰਦ ਰੱਖੇ ਸੋ, ਦਰਬਾਰ ਸ਼ਾਮ ਆਲੀਆ ਸੈਂਡ ਦੇ ਕੇ ਜਨਾਬੇ ਫਿਜ਼ਾ ਕਮੀਨਾ ਤਖ਼ਤ 'ਤੇ ਬੈਠੇ, ਇਹ ਆਦੇ ਸਾਰੇ ਬੇਸ਼ੁਮਾਰ ਲਾਨਤ ਕਰੋ ਬੇਸ਼ੁਮਾਰ, ਆਦਨ ਸੈਫ ਕੌਣ, ਇਹ ਆਦਨ ਇਹਨਾਂ ਸੈਦਾਂ ਦੀ ਕਨੀ ਦੇ ਕਮੀਨਾ ਦਾ ਇੱਕ ਹਟਾਓ, ਮੈਂ ਬਾਦਸ਼ਾਹ ਹਾਂ, ਮੈਂ ਬਾਦਸ਼ਾਹ ਹਾਂ, ਜਿਹੜਾ ਬਾਰ ਬਾਰ ਹੀ ਆਖਿਆ ਮੈਂ ਬਾਦਸ਼ਾਹ ਹਾਂ, ਇੱਕ ਹਟਾਓ, ਮੈਂ ਬਾਦਸ਼ਾਹ ਹਾਂ, ਇੱਕ ਹਟਾਓ, ਜਨਾਬ ਫਿਜ਼ਾ ਨੂੰ ਗੁੱਸਾ ਹੈ, ਗੁੱਸੇ ਦੀ ਅੱਗ ਚ ਬੁੱਝ ਕੇ ਜਨਾਬ ਫਿਜ਼ਾ ਕਮੀਨੇ ਦੇ ਪਾਸ ਦੇ ਕੇ ਆ ਦੇਣ, ਮਤਾ ਸਮੇ ਜੋ ਸ਼ਾਇਆ ਹਨ ਬਦੀ ਸ਼ੈ, ਅੱਛਾ ਬਲਾ ਪੜ੍ਹੀ ਪਿਛਲੇ ਸਾਈਂ ਇਜਾਜ਼ਤ ਹੋਵੇ ਤਾਂ ਬਲਾ ਪੜ੍ਹੀਏ, ਜਨਾਬ ਫਿਜ਼ਾ ਕਮੀਨੇ ਦੀ ਅੱਖ ਚ ਅੱਖ ਪਾ ਕੇ ਆ ਦੇ, ਉਹ ਕਮੀਨਾ ਬਕਵਾਸ ਬੰਦ ਕਰ, ਮਤਾ ਜ਼ਿੰਦਾ ਉਸ ਅਲਹਮਦੁਲਿਲਾ, ਅੱਲਾਹ ਤੁਹਾਡੀ ਇਬਾਦਤ ਕਬੂਲ ਕਰੇ। ਚਲੋ ਜੀ, ਤੁਹਾਡੀ ਮੁਹੱਬਤ ਵਿੱਚ ਅਗਰ ਇਜਾਜ਼ਤ ਹੋਵੇ ਤਾਂ ਮੈਂ ਦੋ ਸ਼ੇਰ ਕਸੀਦੇ ਦੇ ਦਿਆਂ, ਇੱਕ ਸਲਵਾਤ ਉੱਚੀ ਆਵਾਜ਼ ਨਾਲ ਪੜ੍ਹੋ, ਨਹੀਂ ਸਹੀ ਕਸੀਦੇ ਵਾਲੀ ਸਲਵਾਤ ਤਾਂ ਨਹੀਂ, ਬਲੰਦ ਕਰ ਦਿਓ, ਰੁਤਬੇ ਕਿਵੇਂ ਮੈਂ ਦੱਸਾਂ ਜ਼ਹਰਾ ਦੇ ਚੈਨ ਦੇ, ਰੁਤਬੇ ਕਿਵੇਂ ਮੈਂ ਦੱਸਾਂ ਜ਼ਹਰਾ ਦੇ ਚੈਨ ਦੇ, ਰੁਤਬੇ ਕਿਵੇਂ ਦੱਸਾਂ ਜ਼ਹਰਾ ਦੇ ਚੈਨ ਦੇ, ਰੁਤਬੇ ਕਿਵੇਂ ਮੈਂ ਦੱਸਾਂ ਜ਼ਹਰਾ ਦੇ ਚੈਨ ਦੇ, ਰੁਤਬੇ ਕਿਵੇਂ ਚਲ ਦੁਨੀਆ ਤੇ ਨੌਕਰ ਹੁਸੈਨ ਦੇ, ਵਾਹ ਵਾਹ ਸੁਭਾਨ ਅੱਲਾਹ, ਵਾਹ ਵਾਹ, ਬਹੁ ਚੰਗੀ ਕਰਦੇ ਹੋ, ਨਾਰਾ ਨੇ ਮਰ ਦੇ ਰਹੋ, ਸੁਭਾਨ ਅੱਲਾਹ, ਜੰਨਤ ਵੇਚਣ ਦੁਨੀਆ 'ਤੇ ਨੌਕਰ ਨਹੀਂ ਵੀ ਸਾਰੇ ਨੇ ਬੋਲੇ, ਨੌਕਰ ਪਿਛਲੇ ਜੀ ਨੌਕਰ ਹੁਸੈਨ ਦੇ ਆਦਸਾਂ ਵਜੋਂ, ਕਿਹੜੇ ਕਿਹੜੇ ਨੌਕਰ ਹੁਸੈਨ ਦੇ, ਪਹਿਲਾ ਨੌਕਰ ਦੱਸਾਂ ਕਿਤਨੀ ਇੱਜ਼ਤ ਦਾ ਮਾਲਿਕ ਹੈ, ਪਹਿਲਾ ਨੌਕਰ ਸੈਨਾ ਤੇ ਮੈਂ ਪਿਆਦਾ, ਇੱਕ ਨੌਕਰ ਸ਼ਾਬੀਰ ਦਜੈ ਕੂ ਆ ਦਿਨ ਲੋਕ ਬਲੋਲੇ, ਇੱਕ ਨੌਕਰ ਸ਼ਾਬੀਰ ਦਜੈ ਕੋ ਆ ਦਿਨ ਲੋਕ ਬਲੋਲੇ, ਤੂੰ ਕੋ ਦੀਵਾਨਾ ਆਹਦਾ ਜੰਨਤ ਦੇ ਦੇ ਕੋਲੇ, ਰੁਤਬੇ ਕੀਵੇ ਸੁਭਾਨ ਅੱਲਾਹ, ਜਿੰਦਾ ਸਲਾਮਤ ਰਹੋ। ਅਗਲਾ ਨੌਕਰ ਦੱਸਾਂ ਜੀ, ਅਗਲਾ ਨੌਕਰ
ਕਿਤਮੇ ਬੁਲੰਦ ਮਰਤਬੇ ਦਾ ਮਾਲਕ ਹੀ ਅਗਲਾ ਨੌਕਰ ਉਹ ਕਿਹੜਾ ਨੌਕਰ ਹੈ ਸ਼ੇਰ ਪੜਦਾ ਤੇ ਮੈਂ ਪਿਆਦਾ ਇੱਕ ਨੌਕਰ ਸ਼ਾਬੀਰ ਦਾ ਜਿਹੜਾ ਵਸਿਆ ਸੇਵੜ ਅੰਦਰ ਸੁਭਾਨ ਅੱਲਾ ਜੀ ਤੁਸੀਂ ਸੋਹਣੇ ਪਏ ਬੁਲੰਦੇ ਹੋ ਮੈਂ ਰਾਜ਼ੀ ਸੈਯਦਾ ਤੁਹਾਡੇ ਤੇ ਰਾਜ਼ੀ ਹੋਵੇ ਇੱਕ ਨੌਕਰ ਦੱਸਾਂ ਕਿਤਨੀ ਬੁਲੰਦ ਅਜ਼ਮਤ ਦਾ ਮਾਲਿਕ ਹੈ ਬੁਲੰਦ ਮਰਤਬੇ ਦਾ ਮਾਲਿਕ ਹੈ ਤੁਸੀਂ ਸਾਰੇ ਸਮਝ ਪਏ ਸੋ ਮੈਂ ਕਿਆ ਪੜ੍ਹਨਾ ਚਾਹੁੰਦਾ ਕਿਆ ਆਖਣਾ ਚਾਹੁੰਦਾ ਸ਼ੇਰ ਪੜ੍ਹਦਾ ਉਹ ਕਿਹੜਾ ਨੌਕਰ ਤੇ ਮੈਂ ਪਿਆਰਾ ਇੱਕ ਨੌਕਰ ਸ਼ਾਬੀਰ ਦਾ ਜਾਂਦਾ ਘਰ ਘਰ ਪਾਕ ਨਿਸ਼ਾਨੇ ਸੁਭਾਨ ਅੱਲਾ ਜਿੰਦੋ ਸਲਾਮਤ ਰਹੋ ਚਲੋ ਜੀ ਇਸੇ ਗਾਜ਼ੀ ਸਰਕਾਰ ਦਾ ਅਗਲਾ ਸ਼ੇਰ ਪੜ੍ਹਦਾ ਜੀ ਕਿਸ ਇੱਜ਼ਤ ਦਾ ਮਾਲਿਕ ਹੈ ਗਾਜ਼ੀ ਸਰਕਾਰ ਜਿਹੜੇ ਗਾਜ਼ੀ ਦੇ ਮੁਰੀਦ ਬੈਠੇ ਹੋ ਨਾ ਉਹਨਾਂ ਨਾਲ ਮੇਰੀ ਗੱਲ ਹੈ ਕਿਤਨੇ ਫਲਨ ਮਰਤਬੇ ਦਾ ਮਾਲਿਕ ਵਫਾ ਦਾ ਖਾਲਿਕ ਸ਼ੇਰ ਪੜ੍ਹਦਾ ਤੇ ਮੈਂ ਪਿਆਦਾ ਜੰਨਤ ਹਸਨ ਹੁਸੈਨ ਦੀਏ ਪਰ ਮੋਹਰਾ ਲੈਂਦਾ ਗਾਜ਼ੀ ਹੈ ਤਾਂ ਸਮਝੀਏ ਮੇਰੀ ਗੱਲ ਜ਼ਿੰਦਾ ਸਲਾਮਤ ਰਹੋ ਤੇ ਵਲ ਪਿਆਦਾ ਜੰਨਤ ਹਸਨ ਹੁਸੈਨ ਦੀਏ ਪਰ ਮੋਹਰਾ ਲੈਂਦਾ ਗਾਜ਼ੀ ਜੰਨਤ ਹਸਨ ਹੁਸੈਨ ਜੰਨਤ ਹਸਨ ਹੁਸੈਨ ਭਾਈ ਤਵੱਜੋ ਇੱਕ ਸਲਵਾਤ ਪੜੋ ਬਾਤ ਹੈ ਜੀ ਚਲੋ ਇੱਕ ਫਿਕਰਾ ਮੈਂ ਬਦਲ ਕੇ ਆਖਾਂ ਸੁਭਾਨ ਅੱਲਾ ਭਾਈ ਘਰ ਵੱਲ ਕਿਆ ਬਾਤ ਹੈ ਭਾਈ ਓ ਪਾਕੜੀਆਂ ਵੀਰ ਦੀ ਉਲਫਤ ਵਿੱਚੋਂ ਜਦ ਆੜ ਖੜੀ ਹੀ ਮਕਤਲ ਵਿੱਚ ਸਦਕੇ ਕਈ ਵਾਰੀ ਤੜਪੀਏ ਹੈ ਵੱਲਾ ਸ਼ਗਾਜ਼ੀ ਦੀ ਉਹ ਡਿੱਠੇ ਹਸਨ ਜਨਾ ਵਾਹ ਭਾਈ ਵਾਹ ਸਦਕੇ ਬਾਈ ਉਤਰ ਮਾਰੇ ਗਏ ਤੂੰ ਚੁੱਪ ਕਰ ਗਿਆ ਨਾ ਇਹ ਤਾਂ ਆਲੀਆ ਦੇ ਜੀ ਦਾ ਮੁਹੱਬਤ ਹੈ ਪੁੱਤਰ ਮਾਰੇ ਗਏ ਚਾਦਰਾ ਮੁਸਲਮਾਨ ਲੁੱਟ ਗਿਆ ਵੀਰ ਦੀ ਉਲਫਤ ਵਰ ਪਾ ਕੇ ਆਖੜੀਏ ਫਿਰਾ ਦੀ ਲਾਸ਼ ਤੇ ਰੋ ਰੋ ਕੇ ਆਦੀ ਹੁਸੈਨ
ਮਿਲਣ ਆਈ ਆਈ ਸਦਕੇ ਕੋਈ ਜਵਾਬ ਨਹੀਂ ਆਇਆ ਦੂਜੀ ਵਾਰ ਕਦ ਹੁਸੈਨ ਲਾਦੀ ਭਾਈ ਵਾਲ ਸਲੇਦੀ ਆਈ ਕੋਈ ਜਵਾਬ ਨਹੀਂ ਆਇਆ ਤੀਜੀ ਵਾਰ ਕਦ ਹੁਸੈਨ ਸ਼ਾਮ ਦੀ ਕੈਦਣ ਸਲੇਦੀ ਜਦੋਂ ਕੋਈ ਜਵਾਬ ਨਹੀਂ ਆਇਆ ਬੀਬੀ ਰੋ ਰੋਕਿਆ ਦੀਏ ਨਾਰਾਜ ਨਥੀ ਮੇਰੇ ਨਾਲ ਅਲਾ ਹੇ ਜਿੱਥ ਜਿੱਥ ਪਿਓ ਸੁਗਰਾ ਜ਼ਹਰਾ ਵਸਦੇ ਰਹੋ ਹੱਸਦੇ ਰਹੋ ਜ਼ਹਰਾ ਬੀਬੀਆਂ ਦੀਏ ਤੇਰੇ ਕਾਤਿਲ ਤੂੰ ਮੈਂ ਪੁੱਛ ਕੇ ਆਈਆ ਨਹੀਂ ਮਿਲਿਆ ਭੇੜੀ ਪੁੱਛ ਕੇ ਆ ਦੀਆਂ ਭੇੜਾ ਦੀ ਰਾਸਤੇ ਤੈਨੂੰ ਕੰਫਲ ਪਵਾਉਂਦੀ ਮੇਰਾ ਚੱਲ ਵੀ ਰੁੜੋ ਕਮੈਂਡ ਮੈਂ ਹੋਰ ਕਰਨ ਸੱਤੇ ਬਾਈ ਸ਼ਹੀਦ ਆਦਮ ਦੀ ਲਾਸ਼ ਤੜਪੀ ਕੱਪੇ ਗੱਲ ਚੋਂ ਆ ਰਹੀ ਮੈਂ ਜੋ ਕੱਲ ਹੋਕਾ ਮਾਰਿਆ ਰਾਤ ਮੇਰੀ ਲਾਸ਼ ਤੇ ਨਾ ਨਾ ਰਸੂਲ ਆਏ ਮਲਹਰਾਏ ਬਾਬਲੀ ਆਏ ਹੱਥਲ ਫਿਰਾਏ ਮੈਂ ਤੇਰਾ ਰਾਹ ਦੇ ਧਰਿਆ ਬੀਬੀਆਂ ਦੇ ਹੁਸੈਨ ਸਦਕੇ ਢੱਲੇ ਦੀ ਤੁਲਾ ਹਨੇਰਾ ਤੇ ਮਸਰੂਫੇ ਮਾਤਮ ਲਈ ਆ ਫੇਰ ਦੀ ਮਜਬੂਰੀ ਆਈ ਅੰਮਾ ਦੀ ਜਾਈ ਕਿਹੜੀ ਮਜਬੂਰੀ ਆਈ ਬੀਬੀ ਰੋ ਰੋ ਕੇ ਆ ਦੀ ਹੁਸੈਨ ਫੇਰਾ ਅੱਜਾ ਖੂਨ ਹਰ ਵੋ ਤੇਰੀ ਕਰ ਦੰਦਾ ਮੇਰਾ ਵੀ ਲਹਾ ਬੰਦ ਥੀਆ ਦੱਸਦਾ ਗਿਲ ਗੁਸਤਾਖਾ ਦਾ ਆਸ਼ ਮੇਰੇ ਖਿਆਲ ਵਿੱਚ ਸਦਕੇ ਸਦਕੇ ਬੇਗੈਰਤ ਕੀਤਾ ਕਿਆ ਹੈ ਉਹ ਬਹੁ ਦੇਰ ਤਾਈ ਘਰ ਭੇੜ ਦਲੀ ਦਾ ਬੇਦੀਨ ਲੁੱਟੇ ਮਾਤਮ ਕਰ ਛੋੜ ਦਰਿਆ ਜਦਾ ਲਹਿਣ ਲਿਆ ਦੁਰਧੀ ਤੇਰੀ ਉਹ ਮੈਂ ਤੂੰ ਕਤਲ ਤੇਰਾ ਜ਼ਾਕਿਰ ਆਲ ਮੁਹੰਮਦ ਮੁਲਕ ਦੇ ਬਹੁਤ ਵੱਡੇ ਜ਼ਾਕਿਰ ਅਲੀ ਅੱਬਾਸ ਆਪ ਸੁਣੀਆਂ ਬਹੁਤ ਵੱਡਾ ਜ਼ਾਕਿਰ ਮੁਲਕ ਦਾ ਜਿਹੜਾ ਮਿੰਬਰ 'ਤੇ ਤਸ਼ਰੀਫ ਰੱਖਦੇ ਹਨ ਅਤੇ ਇਨਸ਼ਾ ਅੱਲਾਹ ਪੜ੍ਹਦੇ ਹਨ ਇਹਨਾਂ ਦੇ ਬਾਅਦ ਸੰਗਤ ਜਿਹੜੀ ਇਹਨੂੰ ਵਿਦਾ ਲਾ ਲੈਂਦੀ ਉਹ ਇਨਸ਼ਾ ਅੱਲਾਹ ਮਾਤਮਦਾਰੀ ਕਰ ਸੀ ਸਾਰੀ ਰਾਤ ਮਾਤਮਦਾਰੀ ਉਹ ਸੀ ਅਤੇ ਪੁਰਸਾ ਦੇ ਸਨ ਜਨਾਬ ਪਾਕ ਹਸਨੈਨ ਨੂੰ ਉਹਨੂੰ ਆਪਣੇ ਬਾਬੇ ਦਾ ਔਰ ਇਨਸ਼ਾ ਅੱਲਾਹ ਸੁਬਹ ਨਮਾਜ਼ ਤੋਂ ਬਾਅਦ ਮਸਜਿਦ ਕਾਇਮ